ब्रेकिंग न्यूज पंजाब देख रहे सारे ही स्रोतियों को मेरे वालों जानक सरबजीत सिंह कोछड़ वालों प्यार भरी सत श्री अकाल। अज तुहाडी मुलाकात सरदार कुलवंत सिंह जी सिद्धू नाल करान जा रहे हां। जी सिद्धू साहब सत श्री अकाल। जी सत श्री अकाल जी। मैं ब्रेकिंग न्यूज देख रहे सारे दर्शकों को गुरु की बख्शी फतेह सांझी करता हूं। वाहेगुरु जी का खालसा वाहेगुरु जी की फतेह। सिद्धू साहब तुसी हलका आत्म नगर के इंचार्ज भी रहे हो 3 साल, तुसी हुण पंजाब कांग्रेस कमेटी के सकत्तर भी हो डेलीगेट भी हो, तुसी अलग अलग अहुदियां ते काम जिहड़ा कीता, तुहानू कई वारी मिलन का मौका मिलिया जदों कांग्रेस सरकार नहीं भी सी उदों भी तुसी जिहड़ी है लोकां दे नाल खड़ के जिथे किते धक्का हुंदा सीगा तुसी साथ पूरा दिता, हुण भी तुसी दे रहे हो, ये तो की कारण है? बाकी जो हल्के दे MLA ने वो तो संगतां दे विच विचरदे ने, इहदे बारे दसो जी। मैं बतौर इत्थे हलका इंचार्ज 3 साल काम किया, अज भी इत्थे काम कर रहा, क्योंकि जदों मैनू इंचार्ज नियुक्त किया गया सी उदों अकाली दल की सरकार सी, अकाली BJP सरकार के दौरान इत्थे जिहड़े बैंस ब्रदर जिहड़े विधायक सी उहनां नूं अपनी पबलिक वास्ते मिलण लई कोई समां नहीं सी, पबलिक अपने आप नूं लुट्टिया है महसूस करदी सी, ते मैं पबलिक की सेवा करके पबलिक के मुद्दे चक के उहनां नाल जुड़ के जिहड़ी कांग्रेस पार्टी की जिहड़ी शाख हलका आत्मनगर के विच कायम कीती सी। सिद्धू साहब बहुत ही तगड़ा जिहड़ा गंभीर मसला वा नशियां दा, जिहदे ते पूरी सरकार लगी हुई है, कैप्टन साहब भी लगे हुए ने, उहदे विच तुसीं जिहड़ी एक सोसायटी बनाई है बाबा दीप सिंह वैलफेयर सोसायटी, उहदे बैनर हेठ तुसीं काम कर रहे हो, हुण तक तुसीं उह किन्ने कु बच्चों नूं प्रेरित करके तुसीं इह नशा छडाउण वाले पासे जिहड़ा तुसीं उपराला कीता जी? अज एक गंभीर मसला जिहड़ा 6वां दरिया पंजाब दे विच चिट्टे रूप दे विच वग रहा है, उस नूं रोकण लई साडे कैप्टन अमरिंदर सिंह जी उहनां दी समुची टीम मंत्रीमंडल सारा सारे विधायक इहदे विच जुटे हुए ने, ते मेरे मन दे विच भावना आई भी क्यों ना असीं भी इस जिहदे विच वध चढ़ के हिस्सा लईए। एक संस्था बाबा दीप सिंह वैलफेयर सोसायटी का निर्माण किया, उन्हां दा बाबा जी का धन धन गुरु ग्रंथ साहिब जी महाराज का ओट आसरा लिया, उस दे बैनर थले एक असी पहला जिहड़ा साडा कदम सी असी एक नशे विरोधी रैली कढ़ी, उस दे विच जदों संगतां दा हजूम आया साडी जिहड़ी ताकत वध गई। इह संस्था बनाउण तों पहला मैं 10 बच्चों के उपर एक तजर्बा किया सी भी उन्हां नूं उन्हां दे माँ बाप की सहमति नाल सेंटर के अलग अलग डॉक्टर साहबान के दाखिल करवा के उन्हां दा इलाज किया, जिस दे विच असी कामयाब होए। अज भी एक मुंडे ने मेरे नाल आना सीगा जिहड़ा अपने आप नूं उन्हें दसना सी भी मैं किस तरह नशे की दलदल के फसया, तो अज मैं इस दे विचों निकल के किन्ना जिहड़ा सुकून महसूस कर रहा हूँ, तो वह किसी वजह करके नहीं आ सकता। मैं अज लाइव होकर उन्होंने मुंडे की इंटरव्यू जिहड़ा उहदे व्यूज ने जिहड़े फेसबुक के माध्यम लोगों के रूबरू रखने ने, तो मैं अति प्रसन्नता महसूस कर रहा, तो मैं लोगों को यही अपील करदा भी वध तो वध जिहड़ी बाबा दीप सिंह वैलफेयर सोसायटी के नाल जुड़ के आपां जिहड़े पंजाब दे विच नशियां दे विच बच्चे डुब्बे ने उन्हां नूं कढ के पंजाब नूं जिहड़ा सोहणा पंजाब पहलां वांगू हसदा खेडदा पंजाब बणाईए। ये जिहड़े बच्चे अपने रोज़ 2-3-4 जिहड़े बच्चे मर भी रहे ने ओवरडोज के कारण, ये अपने किन्नियां कु टीमां जिहड़ियां लगियां ने, जां इहदा कोई होर की सलूशन है जिहदे नाल बच्चे जिहड़े आ ये नकली जिहड़ा नशा लै रहे ने चिट्टे दा नशा लै रहे ने, जां कोई इहनां दी डोज घटा के जां कोई होर हल्के नशे ते इहनां नूं लिया के ते इहनां दा किदां बचाव हो सकदा है? जदों की कैप्टन अमरिंदर सिंह की सरकार आई है साडे मुख्यमंत्री पंजाब जिहड़े हरमन प्यारे ने उन्होंने जिहड़ी पहले दिन जिहड़ा वचन किया सी उहदे मुताबक उन्होंने जदों उहदे ते काम शुरू किया तां नशियां दे सौदागर सी जिहड़े उन्होंने हत्थां पैरां दी पई वह इधर उधर भज्जे, तो नशे की जदों सख्ती हो गई तो चिट्टा नहीं हुण मिलदा, हुण एक होर इन्हां द्वारा एक नकली चिट्टा तैयार किया गया, वह लोगों नूं बेच के उन्हां दी जीवन नाल खिलवाड़ कर रहे हैं, उसकी कोई ओवर डोज हो जाती है जां कोई उहदे विच कोई इस तरह की चीज़ है जिहड़ी उन्हां दे नशियां दे नौजवानों के शरीर में सहन नहीं होंगी, तो वो उन्हों की मौत हो जाती है। तो असी अलग अलग टीमें बना के मैं हल्के आत्मनगर की गल करा तो इतने जेडे SHO मॉडल टाउन विनोद कुमार जी ने, SHO दुगरी अशोक कुमार जी ने, उधर शिमलापुरी हुण साडे IPSC वह भी बदल के हुण नवें SHO साहब आ गए, ये सारा साडा साथ देंदे ने जिथे भी असीं उन्हां नूं कहने आ, DSP रमनदीप सिंह भुल्लर ने जिथे भी असीं इन्हां नूं बुलाउने आ तां हर टाइम जिहड़ियां टीमां ने उत्थे पहुँच के हर प्रकार की मदद करते, साड़ी पहली कोशिश है जिहड़े पीण वाले नशा पीण वाले चिट्टे वाले नौजवान ने उन्होंने फड़ के जिहड़े सेंटरां दे विच दाखल करवाउणा, फिर जिहड़ी अगली कार्रवाई है जिहड़ी नशे दे सौदागर जिहड़े नकली चिट्टा बेचदे आ जां असली चिट्टा बेचदे आ
ਉਹਨਾਂ ਨੂੰ ਫੜ ਕੇ ਉਹਨਾਂ ਦੇ ਮੁਕਾਮ ਤੇ ਜੇਲ੍ਹਾਂ ਦੇ ਵਿੱਚ ਪਹੁੰਚਾ ਕੇ ਜਿਹੜਾ ਇਹ ਚਿੱਟੇ ਨੂੰ ਅਸੀਂ ਖਤਮ ਕਰਨਾ। ਇੱਕ ਆਪਣੇ ਹਲਕੇ ਦੇ ਵਿੱਚ ਤੁਸੀਂ ਪਿਛਲੇ ਕਾਫੀ ਲੰਬੇ ਸਮੇਂ ਤੋਂ ਜਿੱਥੇ ਗਰੀਬ ਲੋਕਾਂ ਦੀ ਮਦਦ ਕਰਦੇ ਹੋ, ਉੱਥੇ ਤੁਸੀਂ ਜਿਹੜਾ ਬੂਟੇ ਲਾਉਣ ਦਾ ਹਜ਼ਾਰਾਂ ਬੂਟੇ ਵੀ ਤੁਸੀਂ ਲਾਏ ਨੇ ਵਾਤਾਵਰਨ ਨੂੰ ਸਾਫ਼ ਕਰਨ ਲਈ, ਹੁਣ ਤੁਹਾਡੇ ਕੋਲ ਇੱਕ ਜਿਹੜਾ ਮਸਲਾ ਆਇਆ 65 NRI ਲੜਕੀਆਂ ਦਾ, ਉਹ ਕੀ ਮਸਲਾ ਵਾ ਜਿਹੜਾ ਤੁਸੀਂ CM ਸਾਹਿਬ ਨਾਲ ਵੀ ਜਿਹੜਾ ਸਾਂਝਾ ਕੀਤਾ ਜੀ? ਇਹ ਜਿਹੜਾ ਵਾਤਾਵਰਨ ਜਿਹੜਾ ਇਹ ਸਭ ਤੋਂ ਜਿਹੜਾ ਸਾਡਾ ਚੁਗਿਰਦਾ ਜ਼ਰੂਰ ਸਾਫ਼ ਹੋਣਾ ਚਾਹੀਦਾ। ਉਸ ਤਾਂ ਸਾਫ਼ ਹੋਏਗਾ ਜੇ ਸਾਡੇ ਆਸੇ ਪਾਸੇ ਹਰਿਆਲੀ ਹੋਏਗੀ। ਆਪਾਂ ਚੰਡੀਗੜ੍ਹ ਜਾ ਕੇ ਦੇਖਦੇ ਹਾਂ, ਸਾਡਾ ਜੀ ਲੱਗਦਾ। ਉਹ ਜੀ ਲੱਗਣ ਦਾ ਮੇਨ ਕਾਰਨ ਆ ਸਾਫ਼ ਸੁਥਰਾ ਸ਼ਹਿਰ ਅਤੇ ਜਿਹੜਾ ਵਾਤਾਵਰਨ ਸਾਫ਼ ਹੈ, ਸੜਕਾਂ ਅਤੇ ਆਸੇ ਪਾਸੇ ਇੰਨੀ ਗਰੀਨਰੀ ਆ ਤਾਂ ਉਹ ਜਿਹੜੀਆਂ ਸਾਡੀਆਂ ਅੱਖਾਂ ਨੂੰ ਨੈਚੁਰਲੀ ਸੋਹਣੀ ਲੱਗਦੀ ਹੈ। ਅਤੇ ਉਹਦੇ ਵਾਸਤੇ ਅਸੀਂ ਜਿੱਥੇ ਆਤਮਨਗਰ ਦੇ ਵਿੱਚ ਜਿਹੜੇ ਬੂਟੇ ਲਾ ਲਾ ਕੇ ਜਿਹੜਾ ਉਹਨੂੰ ਚੁਗਿਰਦੇ ਨੂੰ ਸਾਫ਼ ਕਰਨ ਦਾ ਯਤਨ ਕਰਦੇ ਹਾਂ, ਤਾਂ ਉਹਦੇ ਵਿੱਚ ਅਸੀਂ ਹੁਣ ਨਵੇਂ ਸਿਰੇ ਤੋਂ ਵੀ ਜਿਹੜਾ ਵੱਡੀ ਗਿਣਤੀ ਦੇ ਵਿੱਚ ਨੌਜਵਾਨਾਂ ਨੂੰ ਪ੍ਰੇਰਿਤ ਕਰਤੇ। ਇੱਕ ਤਾਂ ਉਹਨਾਂ ਦਾ ਧਿਆਨ ਨਸ਼ਿਆਂ ਪਾਸੋਂ ਗਲਤ ਪਾਸੇ ਹਟੇਗਾ, ਇੱਕ ਜਿਹੜੇ ਆਪਣਾ ਚੁਗਿਰਦਾ ਜਿਹੜਾ ਸਾਫ਼ ਵਾਤਾਵਰਨ ਮਿਲੇਗਾ। ਗੱਲ ਤੁਸੀਂ ਕੀਤੀ ਹੈ NRI 65 ਲੜਕਿਆਂ ਦੀ, ਉਹ ਮੈਂ CM ਹਾਊਸ 'ਤੇ ਗਿਆ ਸੀ ਤਾਂ ਉੱਥੇ ਉਹ ਲੜਕੀਆਂ ਮਹਾਰਾਜ ਸਾਹਿਬ ਨੂੰ ਮਿਲਣ ਗਈਆਂ ਵੀ ਸੀ, ਤਾਂ ਕਿਸੇ ਵਜ੍ਹਾ ਕਾਰਨ ਉਹਨਾਂ ਦੀ ਮੁਲਾਕਾਤ ਹੋ ਨਹੀਂ ਸਕੀ। ਤਾਂ ਮਹਾਰਾਜ ਸਾਹਿਬ ਦਿੱਲੀ ਗਏ ਹੋਏ ਸੀ, ਤਾਂ ਉਹ ਮੈਨੂੰ ਉਹਨਾਂ ਰਾਹੀਂ ਗੱਲ ਕਰਨ ਦਾ ਮੌਕਾ ਮਿਲਿਆ। ਉਹਨਾਂ ਦੇ OSD ਸਾਹਿਬ ਨੇ ਇੱਕ ਮੈਨੂੰ ਮਿਲਾਤਾ, ਉਹ ਲੜਕੀਆਂ ਦਾ ਕੇਸ ਮੈਂ ਪਹਿਲ ਦੇ ਆਧਾਰ 'ਤੇ ਆਪਣੇ ਕੋਲ ਬੁਲਾ ਕੇ ਹੱਲ ਕਰ ਰਿਹਾ। ਇੱਕ ਉਹਨਾਂ ਦੇ ਵਿੱਚੋਂ ਕੇਸ ਜਿਹੜਾ ਇੱਥੇ ਲੁਧਿਆਣੇ ਸ਼ਹਿਰ ਦਾ ਸੀ, ਅਤੇ ਉਹਨਾਂ ਨੂੰ ਮੈਂ ਕਾਰਵਾਈ ਲਈ ਬੁਲਾਇਆ। ਤਾਂ ਮੈਂ ਆਸ ਕਰਦਾ ਵੀ ਇਹਨਾਂ ਨੂੰ ਅਸੀਂ ਬੜੀ ਜਲਦੀ, ਜਿਹੜੇ NRI ਇਹਨਾਂ ਨਾਲ ਖਿਲਵਾੜ ਕਰਕੇ ਭੱਜ ਚੁੱਕੇ ਨੇ, ਉਹਨਾਂ ਨੂੰ ਉਹਨਾਂ ਦੇ ਮੁਕਾਮ 'ਤੇ ਪਹੁੰਚਾਵਾਂਗੇ। ਪਹਿਲਾਂ ਮੌਕਾ ਦੇਵਾਂਗੇ ਵੀ ਇਹ ਜਿਹੜੀਆਂ ਬੱਚੀਆਂ ਨੇ, ਕਿਸੇ ਦੀ ਗੋਦੀ 'ਚ ਸਾਲ ਦਾ ਬੱਚਾ, ਕਿਸੇ ਦੇ 5 ਸਾਲ ਦੇ, 10 ਸਾਲ ਦੇ ਵੀ ਬੱਚੇ ਹੋ ਗਏ, ਪਰ ਉਹ ਇੱਕ ਵਾਰੀ ਉਹਨਾਂ ਨਾਲ ਜਿਹੜਾ ਵਿਆਹ ਕਰਾ ਕੇ ਭੱਜ ਗਏ, ਕੋਈ 10 ਦਿਨ ਰਹਿ ਕੇ ਭੱਜ ਗਿਆ, ਕੋਈ 20 ਦਿਨ ਰਹਿ ਕੇ ਭੱਜ ਗਿਆ। ਅਸੀਂ ਪਹਿਲਾਂ ਤਾਂ ਉਹਨਾਂ ਨੂੰ NRI ਨੂੰ ਇਹੀ ਬੇਨਤੀ ਕਰਾਂਗੇ ਸਮਝੌਤੇ ਰਾਹੀਂ ਵੀ ਇਹਨਾਂ ਨੂੰ ਘਰ ਵਸਾ ਲਓ, ਨਹੀਂ ਜੇ ਉਹ ਸਿੱਧੇ ਤਰੀਕੇ ਨਾਲ ਸਮਝਣਗੇ ਤਾਂ ਫਿਰ ਉਹਨਾਂ ਦਾ ਜਿਹੜਾ ਅਸਲੀ ਘਰ ਹੈ ਉਹ ਜਿਹੜਾ ਜੇਲ੍ਹਾਂ ਦੇ ਵਿੱਚ ਉਹ ਆਪਦੀ ਜ਼ਿੰਦਗੀ ਬਤੀਤ ਕਰਨਗੇ। ਪਰ ਉਹਨਾਂ ਲੜਕੀਆਂ ਨਾਲ ਕੋਈ ਬੇਇਨਸਾਫੀ ਨਹੀਂ ਹੋਣ ਦੇਵਾਂਗੇ, ਇਨਸਾਫ਼ ਉਹਨਾਂ ਨੂੰ ਜ਼ਰੂਰ ਦਵਾਂਗੇ। ਕਿਉਂਕਿ ਮਹਾਰਾਜ ਸਾਹਿਬ ਨੇ ਪਹਿਲੇ ਦਿਨ ਹੀ ਕਹਿਤਾ ਸੀ ਬਦਲਾ ਲਓ ਦੀ ਨੀਤੀ ਜਿਹੜੀ ਆ ਰਾਜਨੀਤੀ ਕਰਨੀ ਨਹੀਂ, ਪਰ ਕਿਸੇ ਨਾਲ ਬੇਇਨਸਾਫੀ ਨਹੀਂ ਹੋਣ ਦੇਣੀ। ਸਿੱਧੂ ਸਾਹਿਬ, ਤੁਸੀਂ ਹਲਕੇ ਦੇ ਵਿੱਚ ਨਤੜਕ ਜਰਨੈਲ ਦੇ ਤੌਰ 'ਤੇ ਜਾਣੇ ਜਾਂਦੇ ਹੋ, ਤੁਸੀਂ ਹਰ ਇੱਕ ਦੇ ਦੁੱਖ ਸੁੱਖ ਦੇ ਵਿੱਚ ਭਾਈਵਾਲ ਹੁੰਦੇ ਹੋ, ਤੁਸੀਂ ਪੂਰੀ ਮਿਹਨਤ ਪਿਛਲੇ ਸਮੇਂ ਉੱਤੇ 5 ਸਾਲਾਂ ਦੌਰਾਨ ਕੀਤੀ, ਐਨ ਮੌਕੇ 'ਤੇ ਆ ਕੇ ਜਿਹੜਾ ਤੁਸੀਂ ਹਲਕਾ ਇੰਚਾਰਜ ਵੀ ਰਹੇ, ਤੁਹਾਡੀ ਟਿਕਟ ਜਿਹੜੀ ਐਨ ਮੌਕੇ 'ਤੇ ਆ ਕੇ ਕੱਟੀ ਗਈ, ਉਹਦਾ ਕੀ ਕਾਰਨ ਸੀਗਾ, ਕੀ ਵਜ੍ਹਾ ਸੀਗੀ? ਜਿਹੜਾ ਮੈਂ ਬਤੌਰ ਹਲਕਾ ਇੰਚਾਰਜ ਕੰਮ ਕੀਤਾ, ਟਿਕਟ ਮਿਲਣੀ ਨਾ ਮਿਲਣੀ, ਕਿਉਂਕਿ ਕੁਲਵੰਤ ਸਿੰਘ ਸਿੱਧੂ ਤਾਂ ਬਚਪਨ ਤੋਂ ਹੀ, ਜਨਮ ਤੋਂ ਹੀ ਰਾਜਾ, ਕਿਉਂਕਿ ਪਰਮਾਤਮਾ ਦੀ ਬੜੀ ਵੱਡੀ ਕਿਰਪਾ। ਇੱਕ ਡਿਊਟੀ ਲਾਈ ਸੀ ਹਾਈਕਮਾਂਡ ਨੇ ਵੀ ਬਤੌਰ ਹਲਕਾ ਇੰਚਾਰਜ ਕੰਮ ਕਰਕੇ ਕਾਂਗਰਸ ਪਾਰਟੀ ਨੂੰ ਇੱਥੇ ਮਜ਼ਬੂਤ ਕੀਤਾ ਕਰੋ। ਮੈਂ ਅਤੇ ਮੇਰੇ ਸਾਥੀਆਂ ਨੇ, ਬਲਾਕ ਪ੍ਰਧਾਨਾਂ ਨੇ, ਵਾਰਡ ਪ੍ਰਧਾਨਾਂ ਨੇ ਮਿਲ ਕੇ ਆਤਮਨਗਰ ਰੂਪੀ ਬੂਟੇ ਨੂੰ ਬਹੁਤ ਵੱਡਾ ਕਰਤਾ। ਗੱਲ ਰਹੀ ਟਿਕਟ ਦੀ, ਚਲੋ ਟਿਕਟ ਮਿਲਣੀ ਨਾ ਮਿਲਣੀ ਇੱਕ ਜੁਦਾ ਗੱਲ ਹੈ, ਪਰ ਅੱਜ ਵੀ ਕਿਉਂਕਿ ਮੈਨੂੰ ਆਤਮਨਗਰ ਦੇ ਲੋਕਾਂ ਨਾਲ ਇੰਨਾ ਲਗਾਵ ਅਤੇ ਇੰਨਾ ਪਿਆਰ ਹੋ ਗਿਆ ਕਿ ਮੈਂ ਇਹਨਾਂ ਬਿਨਾਂ ਨਹੀਂ ਰਹਿ ਸਕਦਾ। ਅੱਜ ਵੀ ਮੈਂ ਇਹਨਾਂ ਦੀ ਸੇਵਾ ਦੇ ਵਿੱਚ 8 ਘੰਟੇ ਡਿਊਟੀ ਦੇ ਕੇ ਆਪਣੇ ਬੈਠਾ ਹਾਜ਼ਰ ਹਾਂ। ਅਤੇ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਵੀ ਆਤਮਨਗਰ ਦੇ ਹਰੇਕ ਵਰਕਰ ਅਹੁਦੇਦਾਰ ਨਾਲ ਤਾਂ ਮੈਂ ਖੜਨੀ ਹੈ। ਮੈਂ ਕੋਈ ਵੀ ਕਿਸੇ ਪਾਰਟੀ ਬਾਈ ਤੋਂ ਉੱਪਰ ਉੱਠ ਕੇ ਜਦੋਂ ਕੋਈ ਮੈਨੂੰ ਆ ਕੇ ਮਿਲੂਗਾ, ਪਹਿਲ ਦੇ ਆਧਾਰ 'ਤੇ ਜਿਹੜੇ ਆ ਉਹਦੇ ਮਸਲੇ ਹੱਲ ਕਰਦਾ ਰਹੂੰਗਾ। ਇਹ ਸਨ ਸਰ ਕੁਲਵੰਤ ਸਿੰਘ ਸਿੱਧੂ, ਜਿਨ੍ਹਾਂ ਨੇ ਸਾਡੇ ਨਾਲ ਸਟੂਡੀਓ ਵਿੱਚ ਆ ਕੇ ਅਲੱਗ ਅਲੱਗ ਮੁੱਦਿਆਂ 'ਤੇ ਗੱਲ ਕੀਤੀ। ਮੇਨ ਜਿਹੜਾ ਅੱਜ ਦਾ ਏਜੰਡਾ ਸੀ ਨਸ਼ੇ ਦਾ, ਸਿੱਧੂ ਸਾਹਿਬ ਨਸ਼ੇ 'ਤੇ ਆਪਾਂ ਬੜੇ ਉਪਰਾਲੇ ਕਰ ਰਹੇ ਹਾਂ, ਇਹ ਨਸ਼ਾ ਇਕੱਲਾ ਸਰਕਾਰਾਂ ਖਤਮ ਨਹੀਂ ਕਰ ਸਕਦੀਆਂ, ਕੋਈ MLA MP ਕੰਮ ਨਹੀਂ ਖਤਮ ਨਹੀਂ ਕਰ ਸਕਦੇ ਜਿੰਨੀ ਦੇਰ ਤੱਕ ਆਪਾਂ ਨੂੰ ਜਨਤਾ ਸਹਿਯੋਗ ਨਹੀਂ ਦਊਗੀ, ਪੰਚ ਸਰਪੰਚ ਸਹਿਯੋਗ ਨਹੀਂ ਦੇਣਗੇ ਉਨੀ ਦੇਰ ਤੱਕ ਇਹ ਨਸ਼ਾ ਜਿਹੜਾ ਵਾ ਇਹ ਖਤਮ ਹੋਣ ਵਾਲਾ ਨਹੀਂ। ਤੁਸੀਂ ਕੀ ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਵੀ ਉਹ ਨਸ਼ਾ ਛੱਡਣ ਲਈ ਕੀ ਕਰਨ? ਮੈਂ ਜਿਸ ਦਿਨ ਨਸ਼ੇ ਵਿਰੋਧੀ ਰੈਲੀ ਰੱਖੀ ਗਈ ਸੀ ਉਸ ਦਿਨ ਵੀ ਮੈਂ ਮੀਡੀਆ ਦੇ ਸਾਹਮਣੇ ਵੀ ਬਿਆਨ ਦਿੱਤਾ ਵੀ ਕੋਈ ਵੀ ਪਾਰਟੀ, ਭਲੇ ਕਿ ਉਹ ਕਾਂਗਰਸ ਪਾਰਟੀ ਹੋਵੇ, ਅਕਾਲੀ ਦਲ ਹੋਵੇ, ਆਮ ਆਦਮੀ ਪਾਰਟੀ ਹੋਵੇ, BJP ਹੋਵੇ, ਕੋਈ ਵੀ ਇੱਕ ਪਾਰਟੀ ਜਿਹੜੀ ਹੈ ਉਹ ਨਸ਼ੇ ਰੂਪੀ ਦੈਂਤ ਨੂੰ ਨਹੀਂ ਖਤਮ ਕਰ ਸਕਦੀ। ਇਹਨਾਂ ਇਸ ਦੇ ਲਈ ਪਬਲਿਕ ਨੂੰ ਅੱਗੇ ਆਉਣਾ ਪੈਂਦਾ। ਮੈਂ ਇੱਕ ਹੈਲਪਲਾਈਨ ਨੰਬਰ ਉਸ ਦਿਨ ਬਣਾਇਆ ਸੀ 9691 ਇਹ ਮੈਂ ਇੱਕ ਹੈਲਪਲਾਈਨ ਨੰਬਰ ਬਣਾਇਆ ਸੀ, ਉਹਨਾਂ ਨੂੰ ਬੈਨਰਾਂ ਥੱਲੇ ਲਿਖਿਆ ਸੀ, ਤਾਂ ਉਹਦੇ ਵਿੱਚ ਮੈਨੂੰ ਰੋਜ਼ਾਨਾ 20 ਤੋਂ 25 ਟੈਲੀਫੋਨ ਮਾਂ ਬਾਪ ਦੇ ਆਉਂਦੇ ਨੇ,
ਭੈਣਾਂ ਦੇ ਆਉਂਦੇ ਜਿਨ੍ਹਾਂ ਦੇ ਪਤੀ ਇਸ ਨਸ਼ੇ ਦੀ ਦਲਦਲ 'ਚ ਵਸੇ ਨੇ, ਮਾਵਾਂ ਦੇ ਆਉਂਦੇ ਨੇ ਵੀ ਜਿਹੜੇ ਅਸੀਂ ਇੰਨੇ ਪਰੇਸ਼ਾਨ ਹਾਂ ਵੀ ਸਾਡੇ ਬੱਚਿਆਂ ਨੂੰ ਤੁਸੀਂ ਕਿਤੇ ਲਿਜਾ ਕੇ ਐਡਮਿਟ ਕਰਾਓ, ਸਾਡੇ ਕੋਲ ਪੈਸੇ ਵੀ ਹਨ। ਇਸ ਦੇ ਲਈ ਕਾਂਗਰਸ ਪਾਰਟੀ ਨੇ ਇੱਕ ਫਰੀ ਇਲਾਜ ਦੀ ਜਿਹੜੀ ਹੈ ਮੁਹਿੰਮ ਸ਼ੁਰੂ ਕੀਤੀ ਹੈ। ਸਾਡੇ ਮੈਂਬਰ ਪਾਰਲੀਮੈਂਟ ਰਵਨੀਤ ਸਿੰਘ ਬਿੱਟੂ ਜੀ ਵੀ, ਸਾਰੀ ਟੀਮ ਅਸੀਂ ਜਿਹੜੇ ਮਿਲ ਕੇ, ਉਹ ਜਿਹੜਾ ਨੌਜਵਾਨ ਨੇ ਜਿਹੜੇ ਪੈਸੇ ਦੇਣ ਦੇ ਵਿੱਚ ਅਸਮਰੱਥ ਨੇ, ਮੌਤ ਦੇ ਮੂੰਹ ਵਿੱਚ ਜਾ ਰਹੇ ਨੇ, ਉਹਨਾਂ ਦਾ ਅਸੀਂ ਇਲਾਜ ਕਰਵਾ ਕੇ ਫਰੀ ਆਫ ਕੋਸਟ ਇਲਾਜ ਕਰਾ ਕੇ ਉਹਨਾਂ ਨੂੰ ਨਵੀਂ ਜ਼ਿੰਦਗੀ ਜਿਉਣ ਦਾ ਮੌਕਾ ਦੇਣਾ। ਪਿਛਲੇ ਦਿਨ ਸਿੱਧੂ ਸਾਹਿਬ ਇੱਕ ਬਹੁਤ ਤਕੜੀ ਤੁਸੀਂ ਵਿਸ਼ਾਲ ਰੈਲੀ ਕੱਢੀ ਜਿਹਦੇ ਵਿੱਚ ਹਜ਼ਾਰਾਂ ਨੌਜਵਾਨਾਂ ਦਾ ਇਕੱਠ ਸੀਗਾ, ਸਭ ਲੋਕਾਂ ਨੇ ਦੇਖਿਆ। ਅਤੇ ਇਸੇ ਤਰ੍ਹਾਂ ਦੇ ਅੱਗੋਂ ਆਪਾਂ ਹੋਰ ਕੀ ਉਪਰਾਲੇ ਜਿਹੜੇ ਆ ਉਹ ਕਰ ਰਹੇ ਹਾਂ ਜਿਹਦੇ ਨਾਲ ਲੋਕ ਨਸ਼ੇ ਤੋਂ ਹਟ ਕੇ ਅਤੇ ਸਿਹਤ ਆਪਣੀ ਚੰਗੀ ਵੱਲ ਖਿਆਲ ਰੱਖਣਗੇ? ਜਿਹੜੀ ਰੈਲੀ ਕੱਢੀ ਗਈ ਸੀ ਉਹ ਇੱਕ ਚੇਤਨਾ ਰੈਲੀ ਸੀ ਨੌਜਵਾਨਾਂ ਨੂੰ ਆਕਰਸ਼ਿਤ ਕਰਨ ਲਈ ਵੀ, ਦੇਖੋ ਅਸੀਂ ਨਸ਼ਿਆਂ ਦੇ ਖਿਲਾਫ਼, ਇਹ ਮੈਂ ਇਕੱਲਾ ਕੁਲਵੰਤ ਸਿੰਘ ਸਿੱਧੂ ਨਹੀਂ ਜਾਂ ਇਕੱਲੇ ਮਹਾਰਾਜਾ ਅਮਰਿੰਦਰ ਸਿੰਘ ਜੀ ਨਹੀਂ, ਇਹ ਪਬਲਿਕ ਜਿਹੜੀ ਹੈ ਇੱਕ ਮਨ ਬਣਾ ਚੁੱਕੀ ਹੈ। ਇਹ ਇੱਕ ਤਾੜਨਾ ਸੀ ਸਮਗਲਰਾਂ ਨੂੰ ਬਈ ਇੰਨੀ ਦੁਨੀਆ ਜਿਹੜੀ ਹੈ ਤੁਹਾਡੇ ਖਿਲਾਫ਼ ਆਵਾਜ਼ ਬੁਲੰਦ ਕਰਨ ਲਈ ਤਿਆਰ ਖੜੀ ਹੈ। ਅਤੇ ਮੈਂ ਉਹਨਾਂ ਦੇ ਜਿਹੜੇ ਜਿੱਥੇ ਇਹਨਾਂ ਦਾ ਇਲਾਜ ਕਰਾਉਣਾ ਤਾਂ ਉੱਥੇ ਮੈਂ ਇਹਨਾਂ ਨੂੰ ਨੌਜਵਾਨਾਂ ਨੂੰ ਜਿਹੜੀਆਂ ਨੇ ਖੇਡਾਂ ਦੀਆਂ ਕਿੱਟਸ ਵੰਡ ਕੇ, ਜਿੱਦਾਂ ਕੋਈ ਕ੍ਰਿਕਟ ਦੀ ਹੈ, ਵਾਲੀਬਾਲ ਦੀ ਹੈ ਜਾਂ ਓਪਨ ਜਿੰਮ ਵਗੈਰਾ ਲਗਾ ਕੇ ਇਹਨਾਂ ਦਾ ਨਸ਼ਿਆਂ ਤੋਂ ਨੌਜਵਾਨਾਂ ਦਾ ਧਿਆਨ ਹਟਾਉਣਾ, ਉਸ ਦੇ ਸੰਬੰਧ ਵਿੱਚ ਸਾਡੇ ਖੇਡ ਮੰਤਰੀ ਸਰਦਾਰ ਗੁਰਮੀਤ ਸਿੰਘ ਜੀ ਰਾਣਾ ਸੋਢੀ ਨਾਲ ਵੀ ਮੇਰੀ ਗੱਲ ਹੋਈ ਸੀ ਅਤੇ ਉਹਨਾਂ ਨੇ ਵਿਸ਼ਵਾਸ ਦਿੱਤਾ ਵੀ ਹਲਕਾ ਆਤਮਨਗਰ ਦੇ ਵਿੱਚ ਤੁਸੀਂ ਖੇਡਾਂ ਨਾਲ ਸੰਬੰਧਿਤ ਜਿਹੜੀ ਜੋ ਵੀ ਤੁਹਾਨੂੰ ਸਹੂਲਤ ਦੀ ਲੋੜ ਹੈ ਉਹ ਮੈਂ ਪੂਰਨ ਰੂਪ ਦੇ ਵਿੱਚ ਜ਼ਿਲ੍ਹਾ ਸਪੋਰਟਸ ਅਫਸਰ ਦੀ ਡਿਊਟੀ ਲਾ ਕੇ ਉਹਨਾਂ ਨੂੰ ਮੁਹੱਈਆ ਕਰਾਊਂਗਾ। ਪਰ ਨੌਜਵਾਨਾਂ ਨੂੰ ਜਿਹੜੀ ਹੈ ਨਸ਼ਿਆਂ ਦੇ ਦਲਦਲ ਦੇ ਵਿੱਚੋਂ ਕੱਢਣ ਦੇ ਵਿੱਚ ਕੋਈ ਕਸਰ ਨਹੀਂ ਛੱਡਣੀ। ਇਹ ਸਨ ਸਰਦਾਰ ਕੁਲਵੰਤ ਸਿੰਘ ਜੀ ਸਿੱਧੂ ਜਿਨ੍ਹਾਂ ਨੇ ਦੱਸਿਆ ਜੀ ਅਸੀਂ ਜਿਹੜਾ ਵਾ ਹਰ ਪਾਰਕਾਂ ਦੇ ਵਿੱਚ ਜਿੰਮ ਲਾ ਰਹੇ ਹਾਂ ਤਾਂ ਕਿ ਨੌਜਵਾਨ ਜਿਹੜੇ ਨੇ ਉਹ ਨਸ਼ਾ ਛੱਡ ਕੇ ਆਪਣੇ ਸਿਹਤ ਵੱਲ ਖਿਆਲ ਰੱਖਣ। ਮੈਂ ਆਪਣੇ ਵੱਲੋਂ ਇਹਨਾਂ ਨੂੰ ਆਪਣੇ ਸਟੂਡੀਓ ਦੇ ਆਉਣ 'ਤੇ ਜੀ ਆਇਆਂ ਧੰਨਵਾਦ ਕਰਦਾ ਹਾਂ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਬਹੁਤ ਧੰਨਵਾਦ।